Hi guys, I am Gurpreet Singh from Kabul Shakuban. Today I will show that I made a model of John Deere combine harvester. So you can see it's my model. ਇਹ ਜਿਹੜੀ ਪੂਰੀ ਹੈਗੀ ਹੈ ਇਹ ਲੱਕੜ ਦੀ ਪਲਾਈ ਨਾਲ ਬਣੀ ਹੋਈ ਹੈ। ਇਟਸ ਮਾਈ 2 year ਹਾਰਡ ਵਰਕ, ਮੇਰੀ 2 ਸਾਲਾਂ ਦੀ ਮਿਹਨਤ ਹੈਗੀ ਹੈ। ਤਾਂ ਮੈਂ ਤੁਹਾਨੂੰ ਅੱਜ ਆਈ ਵਿਲ ਸ਼ੋ ਯੂ ਕੰਪਲੀਟਲੀ। ਯੂ ਕੈਨ ਸੀ ਹੇਅਰ ਆ ਜਿਹੜਾ ਇਹਦਾ ਹੈਗਾ ਕੈਬਿਨ ਹੈਗਾ ਏਸੀ ਕੈਬਿਨ। ਤਾਂ ਇਹਦੇ ਅੰਦਰ ਆ ਜਿਹੜੇ ਤੁਸੀਂ ਬਟਨ ਦੇਖ ਰਹੇ ਹੋ ਇਹ ਲਾਈਟਸ ਦੇ ਬਟਨ ਹੈਗੇ ਆ। ਆ ਦੇਖੋ ਇਨਸਾਈਡ ਦਾ ਕੈਬਿਨ। This is the main lever of this is the main lever from where it works completely. ਇਹ ਜਿਹੜਾ ਬਟਨ ਹੈਗਾ ਇਹ ਮੇਨ ਪਾਵਰ ਬਟਨ ਹੈ। ਇਸ ਤੋਂ ਹੀ ਸਾਰਾ ਮੇਨ ਇਹਦਾ ਸਟਾਰਟ ਹੁੰਦਾ, ਉਸ ਤੋਂ ਬਾਅਦ ਹੀ ਸਾਰੀ ਇਹਦੀ ਵਰਕਿੰਗ ਹੁੰਦੀ ਹੈ। ਦਿਸ ਵਨ ਇਜ਼ ਅਨਲੋਡਰ, ਦਾਣੇ ਕੱਢਣ ਵਾਲਾ। ਦਿਸ ਵਨ ਇਜ਼ ਦ ਮੇਨ ਸ਼ਾਫਟ ਆਫ ਕਨਵੇਅਰ। ਕਨਵੇਅਰ ਜਿਹੜਾ ਹੈਗਾ ਉਹਦੇ ਤੇ ਅੰਦਰ ਪਲੇਸ ਕੀਤਾ ਹੋਇਆ ਹੈ ਟੂ ਗੈਟ ਦਾ ਹਾਰਵੈਸਟ ਗ੍ਰਾਸ ਫਰੋਮ ਫਰੰਟ ਟੂ ਬੈਕ ਸਾਈਡ। ਐਂਡ ਇਹਦੇ ਅੰਦਰ ਜਿਹੜੀ ਹੈਗੀ ਹੈ 250 ਵੋਲਟ ਦੀ ਜਿਹੜੀ ਇਲੈਕਟ੍ਰਿਕ ਮੋਟਰ ਹੈ ਉਹ ਇਹਦੇ ਅੰਦਰ ਪਾਈ ਹੋਈ ਹੈ, ਜਿਹਦੇ ਨਾਲ ਹੀ ਸੋ ਇਸ ਲਈ ਇਹ ਪੂਰਾ ਬਿਜਲੀ ਤੇ ਕਰੰਟ ਤੇ ਚੱਲਦੀ ਹੈ। ਆ ਤੁਸੀਂ ਦੇਖ ਰਹੇ ਹੋ ਬਿਜਲੀ ਦਾ ਕਨੈਕਸ਼ਨ ਤਾਰ ਹੈ। ਆ ਜਿਹੜੀ ਤੁਸੀਂ ਦੇਖ ਰਹੇ ਹੋ ਇਹ ਲਿਫਟ ਦਾ ਹੈਗਾ, ਕਿਉਂਕਿ ਅੰਦਰ ਇਹ ਤਾਂ ਨਹੀਂ ਪਾਇਆ ਕਿਉਂਕਿ ਅੰਦਰ ਇਹਦੇ ਹੱਥ ਵਗੈਰਾ ਹੱਥ ਪਾਉਣੇ 'ਚ ਮੁਸ਼ਕਿਲ ਹੁੰਦਾ। ਆ ਦੇਖ ਸਕਦੇ ਆ ਜਿਹੜੀ ਇੰਜਨ ਦੀ ਸ਼ੇਪ ਉਸੇ ਤਰ੍ਹਾਂ ਹੀ ਬਣਾਈ ਗਈ ਹੈ ਜਿਸ ਤਰ੍ਹਾਂ ਦੀ ਰੀਅਲ ਵਿੱਚ ਹੁੰਦੀ ਹੈ। ਦਿਸ ਵਨ ਇਜ਼ ਹੈਡਰ, ਜਿਹਨੂੰ ਪੰਜਾਬੀ 'ਚ ਕਟਰ ਬੋਲਦੇ ਆ। ਇਹ ਹੁਣ ਆਪਾਂ ਇਸ ਨੂੰ ਫਿੱਟ ਕਰਾਂਗੇ। ਐਂਡ ਤੁਸੀਂ ਦੇਖ ਸਕਦੇ ਹੋ ਵਰਕਿੰਗ ਹੈ। ਆ ਤੁਸੀਂ ਦੇਖ ਸਕਦੇ ਹੋ ਕਟਰ ਫਿੱਟ ਹੋ ਗਿਆ। ਹੁਣ ਆਪਾਂ ਨੂੰ ਚਲਾ ਕੇ ਦੇਖਾਂਗੇ। ਇਹਦੇ ਅੰਦਰ ਜਿਹੜਾ ਐਕਸਲਰੇਟਰ ਵੀ ਹੈਗਾ ਜਿਹਦੇ ਨਾਲ ਵੀ ਆਪਾਂ ਸਪੀਡ ਵੱਧ ਘੱਟ ਕਰ ਸਕਦੇ ਹਾਂ। ਆ ਦੇਖੋ ਇਹ ਨੰਬਰ ਕੰਟਰੋਲ ਕਿਤੇ ਜਾ ਸਕਦੇ ਆ। ਦੇਖੋ ਹੁਣ ਆਪਾਂ ਇਹਦੇ ਉੱਤੇ ਰੱਖਾਂਗੇ। ਮੇਰਾ ਮੂੰਹ ਨਾ ਦੇਖ। ਸੋ ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਜੇ ਪਸੰਦ ਆਏ ਜ਼ਰੂਰ ਸ਼ੇਅਰ ਕਰਾਇਓ। ਥੈਂਕ ਯੂ ਵੈਰੀ ਮਚ।